سادات سائد کلے گفتگو کرن دا موقع ملے کافی جگہ دے اُتے الحمدللہ ایسا موقع مل جاتا ہے کہ میرے واسطے بڑی فخر کی بات ہے۔ اللہ تبارک و تعالی ایسے شیخ لسایا سارے ضلع کے تعلیم کا امتحان فرمائے، اج کی محفل پاک نسبت اس ہستی نالے جڑی مقصود دے کائنات ہے اور جڑی رب تعالی فرماندا ہے کہ اے محبوب اگر میں تینوں پیدا نہ کرتا تو میں زمین و آسمان نہ بناتا، اے محبوب اگر میں تینوں نہ بناتا تو میں شرق و غرب نہ بناتا۔ اگے تے حد کر دیتی، فرمایا محبوب اگر میں تینوں نہ بناتا تو میں اپنا رب ہونا ہی ظاہر نہیں سی کرنا۔ مطلب ہے کہ میرے نبی کی ذات مقصود کائنات ہے اور یہ حقیقت ہے جدو کچھ بھی نہیں سی نا ادو ہی میرا نبی نبی سی، تے جدو کچھ نہیں ہوئے گا ادو ہی نبی نبی ہوئے گا، کیونکہ اللہ تبارک و تعالی نے اپنے محبوب نال بڑی محبت فرمائی، یہ محبت کی علامت ہے، یہ نبی پاک صلی اللہ علیہ وسلم کی حدیث ہے۔ نبی پاک صلی اللہ علیہ وسلم رب محبت کرتا ہے نا، وہ دی محبت لوگوں کے دلوں کے اندر پا دیتا ہے۔ اے شیخ ایسے شہر کی محبت ساڈے دلوں کے اندر ایویں نہیں آئی، یہ وہ ہستیاں نے جنہاں کا رب بہت پیار کرتا ہے۔ سادات کے مقام ہی بڑا بلند ہے۔ تو عرض میں کرنا چاہنا کہ جدی محبت جدے نال رب محبت کرتا ہے نا جی، وہ دی محبت پھر لوگوں کے دلوں کے اندر ڈال دیتا ہے۔ آج ایسی ذکر مصطفیٰ دیا محفل سجا کے بیٹھے نا، ایسی کوئی پاگل تے نہیں جڑا انہیں خرچ بھی کریے، دیگا بھی پکائیے، لنگر بھی پکائیے، مہمان بھی بلائیے، تے جناب محفل بھی کرائیے، تے جناب اپنے قیمتی وقت وچ وقت بھی کٹیے، تے نرم گرم بستر چھٹ کے ادھی ادھی رات دے ٹائم دے اتنے اسی مسجد وچ بیٹھ کے ذکر مصطفیٰ کریے تے سنیے، پاگل نہیں رب نے نبی پہ مثال عطا فرما دی۔ ساڈا نبی بے مثال ہے اور ایک دار انتظار کرنا درد ہے۔ اجے کل تسی ہن کافی وقت تے بیٹھے ہو تے ہن چاہ تے گڈیاں دا بیٹھنا ہے، اے انتظار اج دا نہیں، سبحان اللہ، اے انتظار اج دا نہیں، بلکہ یہ صحابہ دی نبی دا انتظار کرنا صحابہ دی سنت ہے، اور نبی پاک صلی اللہ علیہ وسلم دا انتظار کرنا صحابہ دی سنت ہے۔ بڑی مشہور بات ہے جنہیں تو سٹارٹنگ کر رہے ہیں، رات ہجرت دی، کیڑی رات؟ ہجرت دی رات ہے۔ میرے نبی دشمنوں دے چرمٹ وچوں نکل کے نا جی، میرے نبی چلتے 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 مکے دیا گلیاں وچ ہوندے ہوندے دروازہ آ گیا صدیق اکبر دا، رضی اللہ تعالی عنہ، صدیق اکبر دے نام بول سبحان اللہ، سیدنا صدیق اکبر دا دروازہ آیا تے میرے نبی نے نکل کے دستک دیتی، ادھر دستک دینی سی، صدیق اکبر نے دیر نہیں لائی دروازہ کھل گیا۔ جب دروازہ کھلا نا جی، تے بڑی مشہور بات علماء کو بھائی بغیر سنتے رہتے جے، گل میں کرن دا مقصد ہے کہ اے نبی دے انتظار وچ نبی دے ذکر وچ بیٹھنا اے اج دی گل نہیں، اے صحابہ دی سنت ہے، اور صحابہ دی سنت ہے۔
میرے نبی نے مسکرا کے فرمایا صدیق سنتے نہیں ہوں. سنتے نہیں ہوں. سیدنا صدیق اکبر کی اکھاں وچوں آنسو آ گئے. عرض کیتی معاذ تے کاجل والے آ آمین تے کلڑا والے آ علم نشرا دے سینے والے محفوظ وہ وقت یاد ہے ایک دن تسا غلاماں دے اندر بیٹھ کے فرمایا سی صدیق ایک رات آوے گی میں تے تو کٹھے آ ہجرت کرا گے. سونے رب کعبہ دی قسم کو دن تیار دی رات ہو گئی صدیق نے کدی اکھ لا کے نہیں نبی دے ذکر وچ جاگنا نبی دے انتظار وچ بیٹھنا صحابہ دی سنت ہے. ہویا صدیق اکبر نے عرض کیتی ہے جے تسی بولو سبحان اللہ دی کسے شاعر دی زبان دی ترجمہ کری سیدنا صدیق اکبر دی اکھاں وچ چم چم کر دے آنسو بہ گئے نے عرض کر دے نے ماں دے کاجل والے آ آمین دے ٹولنا والے آ
ਮੈਂ ਹਜ਼ੂਰ ਮੇਰੀ ਕਿਆਦਤ ਤੇ ਆਪਣੀ ਮੈਂ ਸ਼ੁਰੂ ਆਪਣੀ ਜਦੂ ਦੇ ਅਲਾਮਾ ਮੁਖਤਾਰ ਅਹਿਮਦ ਕਾਦਰੀ ਰਹਿਮਤੁਲਾਹ ਅਲੈਹ ਰੱਬ ਤਾਲਾ ਉਸ ਮਰਦ ਮੁਜਾਹਿਦ ਦੀ ਕਬਰ ਤੇ ਲੱਖਾਂ ਰਹਿਮਤਾਂ ਨਜ਼ੂਰ ਫਰਮਾਏ ਬੇਲੋਸ ਜੀ ਨੇ ਦੀਨ ਦੀ ਖਿਦਮਤ ਕੀਤੀ। ਅੱਜ ਦਿਨ ਤੱਕ ਕੋਈ ਮਾਈ ਦਾ ਲਾਲ ਸਾਬਤ ਨਹੀਂ ਕਰਦਾ ਕਿਸੇ ਨੇ ਤਾਲੀ ਕੀਤੀ ਹੋਵੇ, ਹਾਂਜੀ ਕਿਸੇ ਕੋਲ ਪੈਟਰੋਲ ਦਾ ਖਰਚ ਹੀ ਮੰਗਿਆ ਹੋਵੇ। ਜਦੋਂ ਦਾ ਆਪ ਦਾ ਵਿਸਾਲ ਹੋਇਆ ਨਾ ਜੀ, ਉਹ ਦਿਨ ਤੇ ਅੱਜ ਦਾ ਦਿਨ ਮੈਂ ਤੇ ਮਹਿਫਲ ਕਬੂਲ ਹੀ ਉਹ ਸਮਝਣਾ ਜਿਹਦੇ ਤੇ ਮੇਰੀ ਨਮਾਜ਼ ਫਜਰ ਪੜ ਜਾਂਦੀ, ਜਿਹਦੇ ਤੇ ਮੇਰੀ ਨਾ ਪੜੀ ਜਾਏ ਮੈਂ ਕਹਿੰਦਾ ਕਬੂਲ ਹੀ ਕੋਈ ਨਹੀਂ ਹੋਈ। ਕਿਉਂ ਕਿ ਸਾਰੀ ਰਾਤ ਘੰਟਾ ਦੋ ਘੰਟੇ ਬੰਦਿਆਂ ਦੇ ਨਾਲ ਸਿਰ ਖਪਾ ਕੇ ਨਮਾਜ਼ ਪੜ੍ਹੋ, ਨਮਾਜ਼ ਪੜ੍ਹੋ, ਨਬੀ ਦੀ ਸੀਰਤ ਤੇ ਅਮਲ ਕਰੋ ਤੇ ਜਾ ਪੜੀ ਰਹਿ ਜਾਏ। ਅਗਰ ਕੋਈ ਫਾਇਦਾ ਹੈ ਐਸੇ ਵਾਸਤੇ ਇਹਦੀਆਂ ਮੁਹੱਬਤ ਸਰ ਮਾਫਲਾ ਹੁੰਦੀਆਂ ਨਾ ਜੀ, ਬੜੀਆਂ ਬਾਸਰ ਹੁੰਦੀਆਂ ਐਸੀ ਜਿਹੜੀ ਸਾਰੀ ਸਾਰੀ ਰਾਤ ਦੀਆਂ ਮਹਿਫਲਾਂ ਕਰਦੀਆਂ ਨੌਜਵਾਨ ਨੂੰ ਇਹਨਾਂ ਦਾ ਫਾਇਦਾ ਕੋਈ ਨਹੀਂ, ਰੱਬੇ ਕੰਮ ਨਹੀਂ ਸਰ ਬਿਲਕੁਲ ਮੁਫਤ ਸਰ ਮਹਿਫਲ ਹੋਵੇ ਤੇ ਬਾਸਰ ਸਗੋਂ ਨਮਾਜ਼ ਪੜ੍ਹੇ ਤਾਂ ਤਿੰਨ ਸਾਰੀ ਮਹਿਫਲ ਵਿੱਚ ਆ ਜਾਂਦੀ ਕਬੂਲ ਹੋਵੇ। ਤੇ ਜੇ ਅਗਰ ਮਹਿਫਲ ਜਨਾਬ ਲੱਖਾਂ ਰੁਪਏ ਦੀ ਖਰਚ ਕਰਕੇ ਤੇ ਜੇ ਸੁਬੋ ਬੇਅਮਲੀ ਦਾ ਮੁਜ਼ਾਹਰਾ ਹੋ ਜਾਏ ਤੇ ਫਿਰ ਸਮਝੀ ਕਬੂਲ ਹੀ ਕੋਈ ਨਹੀਂ ਹੋਣੀ। ਤਵੱਜੋ ਫਰਮਾਓ ਮੇਰੇ ਭਾਈ, ਗੱਲ ਮੈਂ ਅਰਜ਼ ਕਰਨਾ ਚਾਹੁੰਦਾ, ਸਾਡੀਆਂ ਜ਼ਬਾਨਾਂ 'ਚ ਬਸੀਰ ਨਹੀਂ ਰਹਿ ਗਏ, ਬੇਅਮਲ ਅਸੀਂ ਖੁਦ ਅਸੀਂ ਬੇਅਮਲ ਹਾਂ, ਇਸ ਲਈ ਸਾਡੀਆਂ ਜ਼ਬਾਨਾਂ 'ਚ ਬਸੀਰ ਨਹੀਂ ਰਹਿ ਗਏ। ਅਤੇ ਵਾਜ਼ ਬਿਆਨ ਹੋ ਜਾਂਦਾ ਜਿਹੜਾ ਸਿਰ ਦੇ ਫੁੱਲਾਂ ਮਿਲੇ ਕੋਈ ਗੱਲ ਪੱਲੇ ਬੰਨ੍ਹ ਕੇ ਖੜੇ ਆ, ਇਹਨਾਂ ਮਹਿਫਲਾਂ ਦੇ ਅੰਦਰ ਆਉਂਦੇ ਹੋ ਅਤੇ ਇਹਨਾਂ ਮਹਿਫਲਾਂ ਦਾ ਮਕਸਦ ਹੈ ਔਰ ਮਕਸਦ ਕੀ ਹੈ, ਜਿਹੜਾ ਰਾਏ ਰਾਸ ਤੋਂ ਅੱਡੇ ਹੈ ਉਹ ਰਾਏ ਰਾਸ 'ਤੇ ਆ ਜਾਏ। ਜਿਹੜਾ ਅੱਡੇ ਆ ਨਾ ਉਹ ਵਸਦੇ ਤੇ ਆ ਜਾਏ। ਤੇ ਜੇ ਅਗਰ ਕੁਝ ਸਮਝ ਹੀ ਨਾ ਆਵੇ, ਮੈਂ ਸ਼ੇਰ ਸੁਣਾ ਕੇ ਤੁਹਾਨੂੰ ਤੁਹਾਡੇ ਸੁਣਾ ਕੇ ਘਰ ਨੂੰ ਤੁਰ ਜਾਵਾਂ ਪੈਸੇ ਜੇਬ 'ਚ ਪਾ ਕੇ, ਨਾ ਮੇਰੇ ਸੁਣਾਉਣ ਦਾ ਮਕਸਦ ਅਤੇ ਨਾ ਤੁਹਾਡੇ ਸੁਣਾਉਣ ਦਾ ਮਕਸਦ ਹੈ। ਤਵੱਜੋ ਕਰੋ ਮੇਰੇ ਭਾਈ, ਮੈਂ ਜਿਹੜੀ ਗੱਲ ਅਰਜ਼ ਕਰਨਾ ਚਾਹੁੰਦਾ, ਰੱਬ ਤਾਲਾ ਨੇ ਇਸ ਲਈ ਫਰਮਾਇਆ ਵਰਫਾਨਾ ਦਾ ਜ਼ਿਕਰ ਫਰਮਾਇਆ, ਮਹਬੂਬ ਅਸਾਂ ਤੁਹਾਡੇ ਜ਼ਿਕਰ ਨੂੰ ਭੁੱਲਾਂ ਦੇ ਕਰਦੇ, ਤੁਹਾਡੇ ਜ਼ਿਕਰ ਨੂੰ ਨਾ ਕੋਈ ਵਜ੍ਹਾ ਤੇ ਹੋਵੇਗੀ ਬੁਲੰਦ ਕਰਨ ਦੀ। ਜਦੋਂ ਵੀ ਕੋਈ ਕੰਮ ਕੀਤਾ ਜਾਂਦਾ ਕਿਸੇ ਵਜ੍ਹਾ ਤੋਂ ਕੀਤਾ ਜਾਂਦਾ, ਫਰਮਾਇਆ ਲਾਕਾ ਵਜ੍ਹਾ ਵੀ ਮੇਰਾ ਮਹਿਬੂਬ ਹੀ ਹੈ, ਮੈਂ ਅਸੀਂ ਮਹਿਬੂਬ ਦੀ ਖਾਤਰ ਮਹਿਬੂਬ ਦਾ ਜ਼ਿਕਰ ਬੁਲੰਦ ਕਰ ਦਿੰਦਾ ਹੈ। ਬਈ ਅਗਰ ਮਹਿਬੂਬ ਦੀ ਖਾਤਰ ਮਹਿਬੂਬ ਦਾ ਜ਼ਿਕਰ ਪਿਆ ਬੁਲੰਦ ਹੁੰਦਾ ਹੈ ਤੇ ਫਿਰ ਸਮਝ ਜਾਓ ਕਮਾਲੀ ਜ਼ਾਹਰਾ ਦੇ ਬਾਬੇ ਦਾ ਕਮਾਲ ਉਸ ਹਸਤੀ ਦਾ ਥੋੜਾ ਜਿਹਾ ਜ਼ਿਕਰ ਮਿਲ ਕੇ ਕਰ ਲਈ ਤੇ ਫਿਰ ਛੁੱਟੀ ਵਜੋ ਫਰਮਾਇਆ ਜੀ। ਮੇਰੇ ਨਬੀ ਦੀ ਪੂਰੀ ਜ਼ਿੰਦਗੀ ਬੇਮਿਸਾਲ, ਅਗਰ ਇੱਕ ਜ਼ਿੰਦਗੀ ਦਾ ਲੰਘੇ ਦੇ ਉੱਤੇ ਵੀ ਗੌਰੋ ਫਿਕਰ ਕੀਤਾ ਜਾਏ ਨਾ ਜੀ, ਤੇ ਮੈਂ ਕਹਿੰਦਾ ਵਕਤ ਕੀ ਜ਼ਿੰਦਗੀਆਂ ਕੀ, ਇਹ ਤੇ ਮਹਿਫਲਾਂ ਹੈ ਹੀ ਕੁਝ ਨਹੀਂ ਨਾ, ਜ਼ਿੰਦਗੀਆਂ ਖਤਮ ਹੋ ਜਾਂਦੀਆਂ ਨੇ। ਨਬੀ ਦੀ ਉਹ ਜ਼ਿੰਦਗੀ ਦੇ ਲੰਘੇ ਦੀ ਸ਼ਾਨ ਬਿਆਨ ਨਹੀਂ ਹੁੰਦੀ। ਕਿਸੇ ਵੀ ਤੁਸੀਂ ਮਾਮਲੇ ਦੇ ਅੰਦਰ ਜ਼ਿਕਰ ਸ਼ੁਰੂ ਕਰ ਲਓ, ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦਾ ਮੁਕਦਾ ਨਹੀਂ। ਲੇਕਿਨ ਅੱਜ ਦੀ ਮਹਿਫਲ ਦੀ ਨਿਸਬਤ ਮਿਲਾ ਦੇ ਮੁਸਤਫਾ ਨਾਲ, ਆਓ ਚੰਦ ਘੜੀਆਂ ਬਚਪਨ ਮੁਸਤਫਾ ਦੀਆਂ ਗੱਲਾਂ ਨਾ ਕਰੀਏ। ਬੋਲੋ ਸੁਭਾਨ ਅੱਲਾਹ, ਇਹੀ ਤੇ ਵਜ੍ਹਾ ਹੈ ਮੇਰੇ ਨਬੀ ਦੀ ਜ਼ਿੰਦਗੀ ਬੇਮਿਸਾਲ ਹੈ। ਤਵੱਜੋ ਫਰਮਾਓ ਮੇਰੀ ਤਰਫ, ਮੇਰੀ ਤਰਫ ਤੁਹਾਡੀ ਤਰਫ, ਮੇਰੇ ਨਬੀ ਦੀ ਜ਼ਿੰਦਗੀ ਬੇਮਿਸਾਲ ਹੈ। ਇਸ ਇਹੀ ਤੇ ਵਜ੍ਹਾ ਕਿ 1,24,000 ਤੋਂ ਪੇਸ਼ ਦੁਨੀਆ ਤੇ ਅੰਬੀਆ ਨੇ ਕਿਸੇ ਦੀ ਜ਼ਿੰਦਗੀ ਨੂੰ ਰੱਬ ਨੇ ਨਮੂਨਾ ਨਹੀਂ ਬਣਾਇਆ, ਜਦੋਂ ਬਣਾਇਆ ਤੇ ਆਪਣੇ ਮਹਿਬੂਬ ਦੀ ਜ਼ਿੰਦਗੀ ਨੂੰ ਬਣਾਇਆ। ਸੁਭਾਨ ਅੱਲਾਹ, ਲਕਦ ਕਾਨ ਲਕੁਮ ਫੀ ਰਸੂਲਿਲਲਾਹ ਉਸਵਾਤੁਨ ਹਸਨਾ, ਫਰਮਾਇਆ ਸਰ ਮਹਿਬੂਬ ਦੀ ਜ਼ਿੰਦਗੀ ਨੂੰ ਤੁਹਾਡੇ ਲਈ ਬਿਹਤਰੀਨ ਨਮੂਨਾ ਬਣਾ ਦਿੱਤਾ। ਇਹ ਇੱਕ ਅਲੱਗ ਬਾਤ ਹੈ, ਅਸੀਂ ਨਬੀ ਦੀ ਸੀਰਤ ਤੇ ਅਮਲ ਕਰਨਾ ਛੱਡ ਦਿੱਤਾ, ਅਸੀਂ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਸੀਰਤ ਤੇ ਬਿਲਕੁਲ ਅਮਲ ਕਰਨਾ ਛੱਡ ਦਿੱਤਾ, ਨਾਰੇ ਲਾਉਂਦੇ ਹਾਂ ਅਸੀਂ ਨਾਲ ਗੁਲਾਮੀਏ ਰਸੂਲ ਮੇਂ ਮੌਤ ਵੀ ਕਬੂਲ ਹੈ। ਇਹਦੇ ਵਿੱਚ ਸ਼ੱਕ ਕੋਈ ਨਹੀਂ, ਨਾਰੇ ਮੈਂ ਵੀ ਲਾਉਂਦਾ ਤੁਸੀਂ ਵੀ ਲਾਉਂਦੇ ਹੋ ਤੇ ਲਾਉਂਦੇ ਹੀ ਰਹੀਏ ਤੇ ਚੰਗਾ ਹੈ, ਚੰਗੇ ਨੇ ਲੇਕਿਨ ਕਰਮਾ ਲਿਓ, ਨਾਰੇ ਵੀ ਲਓ ਤੇ ਨਾਰੇ ਵਾਲਿਆਂ ਨੂੰ ਖੁਸ਼ ਵੀ ਕਰੋ।
ਮੇਰੇ ਨਬੀ ਨੇ ਫਰਮਾਇਆ ਨਮਾਜ਼ ਮੇਰੀ ਅੱਖਾਂ ਦੀ ਠੰਡਕ ਕੀਤੀ, ਕਿਹੜਾ ਪੜ੍ਹਦਾ ਹੈ, ਕਿਹੜਾ ਨਬੀ ਦੀਆਂ ਅੱਖਾਂ ਨੂੰ ਠੰਡਕ ਪਹੁੰਚਾਉਂਦਾ ਹੈ। ਥੋੜੇ ਜਿਹੇ ਚਾਹੁੰਦੇ ਕਿ ਬਾਬੇ ਜੀ ਅੱਜ ਵੇਦ ਵਾਲਾਂ ਨੇ ਜਿਹੜੇ ਜਨਾਬ ਜਿਹਨਾਂ ਜਿਹਨਾਂ ਤਾਂ ਜਲੀ ਪੜ੍ਹਨੀ ਤੇ ਬਾਬਿਆਂ ਨੇ ਨਮਾਜ਼ ਪੜ੍ਹਨੀ ਤੇ ਬਾਬਿਆਂ ਨੇ ਅਜ਼ਾਨਾਂ ਪੜ੍ਹਨੀਆਂ ਤੇ ਬਾਬਿਆਂ ਨੇ ਵੀ ਨੌਜਵਾਨਾਂ ਦਾ ਅੱਖ ਨਹੀਂ ਪੜ੍ਹਦਾ। ਸਾਡੇ ਚਿਹਰਿਆਂ ਤੋਂ ਪਤਾ ਲੱਗੇ ਨਬੀ ਦਾ ਗੁਲਾਮ ਹੈ, ਸਾਡੀ ਕਿਤਾਬ ਤੋਂ ਪਤਾ ਲੱਗੇ ਨਬੀ ਦਾ ਗੁਲਾਮ ਹੈ, ਸਾਡੀ ਰਫਤਾਰ ਤੋਂ ਪਤਾ ਲੱਗੇ ਨਬੀ ਦਾ ਗੁਲਾਮ ਹੈ, ਸਾਡੀ ਜਨਾਬ ਲਬਾਸ ਨੂੰ ਪਤਾ ਲੱਗੇ ਨਬੀ ਦਾ ਗੁਲਾਮ ਹੈ। ਓਏ ਫਿਰ ਤੈਨੂੰ ਕਹਿਣ ਦੀ ਲੋੜ ਨਹੀਂ ਪਵੇਗੀ, ਹਰ ਬੰਦਾ ਹੋਰ ਕੀ ਮਹਿਸੂਸ ਕਰੇਗਾ, ਵਾਕਈ ਨਬੀ ਦਾ ਗੁਲਾਮ ਕਿਉਂਕਿ ਇਹਦੇ ਚਿਹਰੇ ਨੂੰ ਪਤਾ ਲੱਗਦਾ ਨਬੀ ਦਾ ਗੁਲਾਮ ਹੈ, ਲਬਾਸ ਨੂੰ ਪਤਾ ਲੱਗਦਾ ਨਬੀ ਦਾ ਗੁਲਾਮ ਹੈ। ਤੇ ਅਸੀਂ ਵੇਖੋ ਨਾ ਇਹ ਦਾੜੀ ਦਾੜੀ ਸ਼ਰੀਫ ਕਿੰਨੀ ਸੋਹਣੀ ਸੁਣਨਾ ਸੀ ਨੌਜਵਾਨੋ, ਮੇਰੀ ਗੱਲ ਦਾ ਗੁੱਸਾ ਨਾ ਕਰਿਆ, ਸਾਰੇ ਨਬੀ ਸੋਹਣਾ, ਹਰ ਮੁਸਲਮਾਨ ਦਾ ਕੀਤਾ ਨਬੀ ਸੋਹਣਾ, ਇਹਦੇ ਸ਼ੱਕ ਵੀ ਕਿਸੇ ਨੂੰ ਕੋਈ ਨਹੀਂ। ਸਾਰਿਆਂ ਤੋਂ ਸੋਹਣਾ ਕੌਣ ਹੈ? ਹਜ਼ਰਤ ਯੂਸਫ ਦਾ ਸਲਾਮ ਹੀ ਹੈ। ਜੇ ਤੁਸੀਂ ਬੋਲੋ ਤਾਂ ਮੈਂ ਹੁਸਨੇ ਮੁਸਤਫਾ ਦੀ ਗੱਲ ਨਾ ਕਰਾਂ, ਐਵੇਂ ਤਾਂ ਨਹੀਂ ਸੀ ਬੋਲਣੇ ਤੇ ਤਾਜਦਾਰ ਦਾ ਕਲਮ ਉੱਠਿਆ। ਫਰਮਾਂਦੇ ਨੇ ਕੋਈ ਜ਼ੁਲਫਾਂ ਛੱਲੇ ਉਹ ਛੱਲੇ, ਕੋਈ ਜ਼ੁਲਫਾਂ ਛੱਲੇ ਉਹ ਛੱਲੇ, ਕੋਈ ਜ਼ੁਲਫਾਂ ਛੱਲੇ ਉਹ ਛੱਲੇ, ਇਹ ਤਾਰਾ ਜਗੀ ਸੋਹਣਾ ਏ ਓਏ ਮੇਰੇ ਕੋਈ ਨਹੀਂ, ਮੇਰਾ ਨਬੀ ਬੜਾ ਸੋਹਣਾ ਵੇ, ਕਿਉਂਕਿ ਇਹਦੀ ਮਿਸਾਲ ਮੈਂ ਦੇਣਾ ਚਾਹੁੰਦਾ ਵਾਂ ਰਾਤ ਮੇਰਾਜ ਦੀ, ਰਾਤ ਮੇਰਾਜ ਦੀ ਏ। ਇਹਦੇ ਕਰਕੇ ਮੇਰੇ ਨਬੀ ਮਸਜਿਦ ਹਰਾਮ ਤੋਂ ਮਸਜਿਦ ਅਕਸਾ ਤੱਕ, ਮਸਜਿਦ ਅਕਸਾ ਦੇ ਅੰਦਰ ਜਦੋਂ ਮੇਰੇ ਨਬੀ ਪਹੁੰਚੇ ਨੇ, 1,56,000 ਕਮਪੇਸ਼ ਅੰਬੀਆ ਪਹਿਲੇ ਇੰਤਜ਼ਾਰ ਪੇ ਕਰਦੇ ਨੇ। ਇਹਦੇ ਕਰਕੇ ਹਜ਼ਰਤ ਜਬਰੀਲ ਅਮੀਨ ਨੇ ਅਜ਼ਾਨ ਪੜ੍ਹੀ ਏ, ਹਜ਼ਰਤ ਜਬਰੀਲ ਅਮੀਨ ਨੇ ਅਜ਼ਾਨ ਪੜ੍ਹੀ ਏ, ਹਜ਼ਰਤ ਜਬਰੀਲ ਅਮੀਨ ਨੇ ਮੇਰੇ ਨਬੀ ਦਾ ਵਮਾਨ ਰਮਈ ਦਾ ਇਜ਼ਰਮਈ ਦਾ ਵਲਾ ਕਿਨ ਅੱਲਾ ਹਰਮਾ ਦਾ ਬਾਜ਼ੂ ਪਕੜਿਆ ਵੇ, ਮੁਸੱਲਾ ਇਮਾਮਤ ਤੇ ਖੜਿਆ ਕੀਤਾ ਵੇ, ਸਦਕੇ ਜਾਵਾਂ ਜ਼ਹਰਾ ਤੇ ਪਾਪੇ ਦੀ ਸ਼ਾਨ ਨੂੰ, 1,24,000 ਕਮੋ ਬੇਸ਼ ਅੰਬੀਆ ਸਾਰੇ ਮੁਕਤੀ ਬਣ ਗਏ ਨੇ, ਮੇਰਾ ਨਬੀ ਮਹਾਨ ਬਣ ਗਿਆ। ਬੋਲੋ ਨਾ, ਮੇਰਾ ਨਬੀ ਮਹਾਨ ਬਣ ਗਿਆ ਵੇ। ਤਵੱਜੋ ਤੇ ਕਰਨਾ, ਮੈਂ ਹੁਸਨੇ ਮੁਸਤਫਾ ਦੀ ਗੱਲ ਕਰਨਾ ਚਾਹਨਾ ਵਾਂ। ਇਹ ਜਦੋਂ ਮੇਰੇ ਨਬੀ ਨੇ ਇਮਾਮਤ ਫਰਮਾਈ ਏ, ਸਦਕੇ ਜਾਵਾਂ ਉਹਨਾਂ ਲੋਕਾਂ ਤੋਂ ਜਿਨ੍ਹਾਂ ਮੇਰੇ ਨਬੀ ਪਿੱਛੇ ਪੜੀ ਏ, ਸਦਕੇ ਲੋਕਾਂ ਤੋਂ ਜਿਨ੍ਹਾਂ ਨਬੀ ਪਿੱਛੇ ਪੜੀ, ਔਰ ਸਦਕੇ ਉਹ ਜ਼ਲੀਮ ਜ਼ਾਤ ਤੋਂ ਜਿਹਦੇ ਪਿੱਛੇ ਮੇਰੇ ਨਬੀ ਪੜੀ ਏ। ਅੱਲਾਹ ਅਕਬਰ ਬਰੇ ਕਰਕੇ ਜਦੋਂ ਮੇਰੇ ਨਬੀ ਨੇ ਨਬੀਆਂ ਨੂੰ ਇਮਾਮਤ ਕਰਵਾਈ ਏ, ਇੰਜ ਕਰਕੇ ਜਦੋਂ ਨਮਾਜ਼ ਤੋਂ ਫਾਰਗ ਹੋਏ ਨੇ, ਤਵੱਜੋ ਕਰਿਆ ਜੇ ਬਈ, ਇੰਜ ਕਰਕੇ ਨਮਾਜ਼ ਤੋਂ ਫਾਰਗ ਹੋਏ, ਅਸਲਾਮੁ ਅਲੈਕੁਮ ਰਹਿਮਤੁਲਲਾਹ, ਅਸਲਾਮੁ ਅਲੈਕੁਮ ਰਹਿਮਤੁਲਲਾਹ, ਇੰਜ ਕਰਕੇ ਸਾਰੇ ਅੰਬੀਆ ਨੇ ਆਪਣੀਆਂ ਆਪਣੀਆਂ ਸ਼ਾਨਾਂ ਬਿਆਨ ਕੀਤੀਆਂ, ਆਖਰ ਤੇ ਮੇਰੇ ਨਬੀ ਨੇ ਆਪਣੀ ਸ਼ਾਨ ਪੜ੍ਹੀ ਏ। ਇਹ ਸ਼ਾਨ ਪੜ੍ਹ ਕੇ ਫਿਰ ਕੀ ਹੋਇਆ ਵੇ, ਜਦੋਂ ਛੁੱਟੀ ਹੋ ਗਈ ਏ, ਇੰਜ ਕਰਕੇ ਹਰ
ਹਾਲ ਨਬੀ ਨੇ ਮੇਰੇ ਨਬੀ ਨਾਲ ਮੁਸਾਫਾ ਕੀਤਾ ਵੇ ਹਜ਼ਰਤ ਬਾਬਾ ਆਦਮ ਆਏ ਮੇਰੇ ਨਬੀ ਨਾਲ ਮੁਸਾਫਾ ਕੀਤਾ ਚਲੇ ਗਏ ਹਜ਼ਰਤ ਨੂਹ ਆਏ ਮੇਰੇ ਨਬੀ ਨਾਲ ਮੁਸਾਫਾ ਕੀਤਾ ਚਲੇ ਗਏ ਹਜ਼ਰਤ ਇਦਰੀਸ ਆਏ ਮੇਰੇ ਨਬੀ ਨਾਲ ਮੁਸਾਫਾ ਕੀਤਾ ਚਲੇ ਗਏ ਹਜ਼ਰਤ ਯਾਕੂਬ ਆਏ ਮੇਰੇ ਨਬੀ ਨਾਲ ਮੁਸਾਫਾ ਕੀਤਾ ਚਲੇ ਗਏ ਹਜ਼ਰਤ ਇਬਰਾਹੀਮ ਆਏ ਮੇਰੇ ਨਬੀ ਨਾਲ ਮੁਸਾਫਾ ਕੀਤਾ ਚਲੇ ਗਏ ਹਜ਼ਰਤ ਮੂਸਾ ਓ ਈਸਾ ਆਏ ਮੇਰੇ ਨਬੀ ਨਾਲ ਮੁਸਾਫਾ ਕੀਤਾ ਚਲੇ ਗਏ ਐਂਜੇ ਕਰਕੇ ਜਦੋਂ ਸਾਰੇ ਨਬੀ ਮੁਸਾਫਾ ਕਰਕੇ ਚਲੇ ਗਏ ਨੇ ਵਾਰੀ ਆ ਗਈ ਹੁਸਨ ਦੇ ਸਰਦਾਰ ਦੀ ਵਾਰੀ ਆ ਗਈ ਹਜ਼ਰਤ ਯੂਸਫ ਅਲੈ ਸਲਾਮ ਦੀ ਐਂਜੇ ਕਰਕੇ ਜਦੋਂ ਮੁਸਾਫਾ ਕੀਤਾ ਮੇਰੇ ਨਬੀ ਨਾਲ ਕਿ ਕਦੀ ਪੱਤੋ ਹਾਦਾ ਮੁਖਦਾ ਵੇਂਦੇ ਨੇ ਕਦੀ ਵੱਲੈ ਦੀਆਂ ਜ਼ੁਲਫਾਂ ਵੇਂਦੇ ਨੇ ਕਦੀ ਮਾਸਾ ਕਲ ਪੱਥਰ ਦੀਆਂ ਅੱਖਾਂ ਵੇਂਦੇ ਨੇ ਕਦੀ ਯੂਹਾ ਦੇ ਲੱਭ ਵੇਂਦੇ ਨੇ ਕਦੀ ਅਦਮ ਇਸ਼ਰਾ ਦਾ ਸੀਨਾ ਵੇਂਦੇ ਨੇ ਕਦੀ ਮਾਮਾਰ ਮਈ ਦਾ ਇਜ਼ਰ ਮਈ ਦਾ ਵਲਾ ਕਿ ਨੱਲਾ ਹਰਮਾ ਦੇ ਬਾਜ਼ੂ ਵੇਂਦੇ ਨੇ ਕਦੀ ਅਦੁੱਲਾ ਦੇ ਹੱਥ ਵੇਂਦੇ ਨੇ ਕਦੀ ਉਹ ਅੰਦਾ ਹਿਲੂ ਮਿਹਾਦਲ ਪਰਤ ਦੇ ਕਦਮ ਵੇਂਦੇ ਨੇ
ਜਗ੍ਹਾ ਦੇ ਦਿੱਤੀ ਨਾ ਜ਼ਿਹਨ ਦੇ ਵਿੱਚ